ਕਿੱਦਾਂ ਮੋਸਟਲੀ ਇੰਡੀਅਨ ਲੋਕ ਬੱਚਿਆਂ ਨੂੰ ਪਿੱਛੇ ਛੱਡ ਕੇ ਆਉਂਦੇ ਆ, ਉਹਨਾਂ ਨੂੰ ਪੰਜਾਬ ਦਾ, ਉਹਨਾਂ ਨੂੰ ਇੰਡੀਆ ਦਾ ਕਲਚਰ ਥੋੜਾ ਪਤਾ ਲੱਗੇ। ਤੇ ਕਈ ਵਾਰ ਇਹ ਹੁੰਦਾ ਹੈ ਕਿ ਉਹ ਉਹਨਾਂ ਦੇ ਮਾਪਿਓ ਫਿਰ ਇੱਥੇ ਆਉਂਦੇ ਆ ਉਹਨਾਂ ਦੇ ਲੁੱਕ ਆਫਟਰ ਕਰਨ ਵਾਸਤੇ, ਬੇਬੀ ਸਿਟ ਕਰਨ ਵਾਸਤੇ। ਸਵਾਲ ਇਹ ਹੈ ਕਿ ਇਹ ਚੀਜ਼ ਸਾਡੇ ਬੱਚਿਆਂ ਲਈ, ਤੁਹਾਡੇ ਬੱਚਿਆਂ ਲਈ ਹੈਲਪਫੁਲ ਹੈ? ਇਹ ਕਿੱਦਾਂ ਉਹਨਾਂ ਦਾ ਫਿਊਚਰ ਡਿਸਾਈਡ ਕਰਦੀ ਹੈ, ਕੀ ਉਹਨਾਂ ਦਿਮਾਗ 'ਚ ਪਾਉਂਦੀ ਹੈ, ਕਿੱਦਾਂ ਇਹ ਉਹਨਾਂ ਦੀ ਨੌਲੇਜ ਬਣਦੀ ਹੈ, ਕੀ ਉਹ ਉਹਨਾਂ ਤੋਂ ਸਿੱਖਦੇ ਆ, ਕੀ ਦਾਦਾ ਦਾਦੀ ਐਜੂਕੇਟ ਕਰਦੇ ਆ, ਕੀ ਮਾਪਿਓ ਐਜੂਕੇਟ ਕਰਦੇ ਆ। ਪੰਜਾਬ ਤੋਂ ਉਹਨੂੰ ਤਾਂ ਭੇਜੀਏ, ਤੂੰ ਪੰਜਾਬ ਤੋਂ ਆਇਆ, ਤੂੰ ਤਾਂ ਸਾਰਾ ਕੁਝ ਸਿੱਖ ਕੇ ਆਇਆ ਸੀ ਨਾ ਉੱਥੋਂ। ਆਰ ਯੂ ਨਾਟ ਸਟਰਗਲਿੰਗ? ਤੂੰ ਖੁਸ਼ ਹੈ? ਜੇ ਤਾਂ ਖੁਸ਼ ਹੈ ਫੇਰ ਹੀ ਆਪਾਂ ਕੁਝ ਜਵਾਕ ਨੂੰ ਦਈਏ ਨਾ। ਜਿਹੜਾ ਕੁਝ ਤੁਸੀਂ ਮਾਪਿਓ ਸਿੱਖਿਆ ਹੁਣ ਤੁਸੀਂ ਉਹੀ ਬੱਚੇ ਨੂੰ ਸਿਖਾਉਣਾ ਚਾਹੁੰਦੇ ਹੋ। ਪਰ ਗੱਲ ਫਿਰ ਮੈਂ ਉੱਥੇ ਹੀ ਕਰਦਾ ਆ ਕਿ ਜੇ ਤੁਸੀਂ ਸਟਰਗਲ ਨਹੀਂ ਕਰ ਰਹੇ ਫਿਰ ਤਾਂ ਸਿਖਾਓ ਹੀ ਸਿਖਾਓ। ਪਰ ਜੇ ਤੁਸੀਂ ਸਟਰਗਲ ਕਰ ਰਹੇ ਹੋ then why do you want to make another copy of yourself? ਮਾਪਿਓ ਨੂੰ ਆਪਣੇ ਇੱਧਰ ਬੁਲਾ ਲੈਂਦੇ ਆ, ਉਹ ਆਉਂਦੇ ਵੀ ਨੇ ਕਿਉਂਕਿ ਮੋਹ ਪਿਆਰ ਤੰਦਾਂ ਦਿਸੰਦਾ ਇਹਦੇ ਵਿੱਚ ਤੇ ਹੋਰ ਸਗੋਂ ਜ਼ਿਆਦਾ ਸਿਆਪਾ ਪੈ ਜਾਂਦਾ ਕਿਉਂਕਿ ਦਾਦਾ ਦਾਦੀ ਨੇ ਇੱਕ ਜਨਰੇਸ਼ਨ ਪਹਿਲਾਂ ਵਾਲਾ ਸਿਖਾਉਣਾ, ਉਹਨਾਂ ਨੇ ਉਹ ਮਾਪਿਓ ਵਾਲਾ ਵੀ ਨਹੀਂ ਸਿਖਾਉਣਾ, ਉਹਨਾਂ ਨੇ ਆਪਣੇ ਟਾਈਮ ਦਾ ਸਿਖਾਉਣਾ ਆ। ਸਤਿ ਸ਼੍ਰੀ ਅਕਾਲ ਜੀ। ਲਾਸਟ ਵੀਕ ਆਪਾਂ ਗੱਲ ਕੀਤੀ ਸੀਗੀ ਐਜੂਕੇਸ਼ਨ ਬਾਰੇ। ਜਦ ਮੈਂ ਇਹ ਗੱਲ ਕਹੀ ਸੀ ਕਿ ਐਜੂਕੇਸ਼ਨ ਹੁੰਦੀ ਕੀ ਹੈ, ਜਦ ਵੀ ਆਪਾਂ ਐਜੂਕੇਸ਼ਨ ਦਾ ਨਾਂ ਲੈਂਦੇ ਆ ਸਟ੍ਰੇਟ ਅਵੇ ਆਪਣੀ ਘੰਟੀਆਂ ਵੱਜਦੀਆਂ ਸਕੂਲ ਦੇ ਵਿੱਚ, ਕਾਲਜਸ ਦੇ ਵਿੱਚ, ਕਿ ਉਹੀ ਸਾਡੀ ਰੀਅਲ ਐਜੂਕੇਸ਼ਨ ਆ। ਇਸ ਬਾਰੇ ਆਪਾਂ ਕੁਝ ਸਵਾਲ ਪੁੱਛੇ ਸੀਗੇ, ਸਵਾਲ ਕੀਤੇ ਸੀਗੇ। ਬੱਚੇ ਦਾ ਘਰੋਂ ਸਕੂਲ ਜਾਣਾ, ਸਕੂਲ ਤੋਂ ਵਾਪਸ ਆਣਾ, ਉੱਥੇ ਮਾਪਿਆਂ ਨੂੰ ਲੱਗਦਾ ਕਿ ਬੱਚਾ ਪੜ੍ਹਨ ਗਿਆ ਹੋਇਆ, ਉਹੀ ਪੜ੍ਹਾਈ ਹੈ ਕਿ ਐਜੂਕੇਸ਼ਨ ਦਾ ਅਸਲ ਦੇ ਵਿੱਚ ਮੀਨਿੰਗ ਕੁਝ ਹੋ ਰਿਹਾ। ਜਦ ਵੀ ਆਪਾਂ ਕੁਝ ਐਜੂਕੇਟ ਕਰਨ ਦੀ ਕੋਸ਼ਿਸ਼ ਕਰਦੇ ਆ, ਕੁਝ ਲਰਨ ਕਰਨ ਦੀ ਕੋਸ਼ਿਸ਼ ਕਰਦੇ ਆ, ਆਲਵੇਜ਼ ਸਾਨੂੰ ਇਹ ਵੇਖਣਾ ਚਾਹੀਦਾ ਹੈ ਕਿ ਉਹਦੇ ਵਿੱਚ ਕੋਈ ਪੈਰਾਮੀਟਰਸ ਤਾਂ ਨਹੀਂ ਹੈਗੇ, ਉਹਦੇ ਵਿੱਚ ਕੋਈ ਬਾਉਂਡਰੀਜ਼ ਤਾਂ ਨਹੀਂ ਹੈਗੀਆਂ। ਉਹ ਤੁਹਾਡੀ ਗਰੋਥ ਦੇ ਵਿੱਚ ਤੁਹਾਡੇ ਲਈ, ਜਿਹਦੇ ਵਿੱਚ ਜਦ ਵੀ ਕੋਈ ਬਾਉਂਡਰੀਜ਼ ਹੋਣਗੀਆਂ, ਉਹ ਆਲਵੇਜ਼ ਇਹ ਗੱਲ ਹਮੇਸ਼ਾ ਯਾਦ ਰੱਖਿਓ, ਕੋਈ ਅੜਿੱਕਾ ਪੈਦਾ ਕਰੂਗੀ ਹੀ ਕਰੂਗੀ। ਮੈਂ ਇਹ ਵੀ ਗੱਲ ਕੀਤੀ ਸੀਗੀ ਕਿ ਕਿੱਦਾਂ ਜਿਹੜੀ ਲਿਮਿਟਲੈਸ ਐਜੂਕੇਸ਼ਨ ਹੈ ਉਹੀ ਰੀਅਲ ਐਜੂਕੇਸ਼ਨ ਹੈ। ਮੈਂ ਆਪਣੇ ਲਈ ਇਹ ਗੱਲ ਕਹਿ ਸਕਦਾ ਹਾਂ, ਪਰ ਤੁਹਾਨੂੰ ਇਹ ਗੱਲ ਦਾ ਆਨਸਰ ਲੈਣ ਵਾਸਤੇ ਆਪਣੇ ਆਪ ਨਾਲ ਬਹਿ ਕੇ ਇੱਕ ਡੀਪ ਡਿਸਕਸ਼ਨ ਕਰਨੀ ਪੈਣੀ ਹੈ। ਡਿਸਕਸ਼ਨ ਦੇ ਵਿੱਚ ਤੁਹਾਨੂੰ ਤੁਹਾਡੇ ਜਵਾਬ ਲੱਭਣਗੇ। ਇਹ ਮੇਰਾ ਤੁਹਾਡੇ ਨਾਲ ਵਾਅਦਾ ਆ। ਹੁਣ ਮੈਂ ਇਹਨਾਂ ਚੀਜ਼ਾਂ ਦੇ ਵਿੱਚ ਆਪਣੇ ਆਪ ਨੂੰ ਇਨਵੈਸਟ ਕਰਦਾ ਹਾਂ, ਮੈਂ ਲੱਭਦਾ ਹਾਂ ਆਪਣੇ ਵਾਸਤੇ, ਪਰ ਮੇਰੇ ਆਨਸਰਸ ਮੇਰੇ ਲਈ ਨੇ, ਉਹ ਤੁਹਾਡੇ ਲਈ ਨਹੀਂ ਹੈਗੇ। ਮੇਰਾ ਕੰਮ ਸਿਰਫ ਇੰਨਾ ਆ ਕਿ ਇੱਥੇ ਆ ਕੇ ਤੁਹਾਡੇ ਅੱਗੇ ਕੋਈ ਸਵਾਲ ਰੱਖਾਂ, ਤੁਸੀਂ ਉਹਨਾਂ ਦੇ ਜਵਾਬ ਆਪਣੇ ਕੋਲੋਂ ਲੱਭੋ। ਮੈਂ ਫਿਰ 2-3 ਐਗਜ਼ਾਮਪਲਸ ਵੀ ਦਿੱਤੀਆਂ ਸੀਗੀਆਂ। ਧਰਮ ਦੀ ਸੀਗੀ, ਛੋਟੇ ਬੱਚੇ ਦੀ ਸੀਗੀ, ਕਿਵੇਂ ਉਹ ਘਰੋਂ ਸਕੂਲ ਜਾਂਦਾ ਆ। ਸਿਰਫ ਕੋਸ਼ਿਸ਼ ਇਹੀ ਹੈ ਕਿ ਆਪਾਂ ਇਹਨਾਂ ਗੱਲਾਂ ਨੂੰ ਸਮਝ ਸਕੀਏ। ਗੱਲ ਸਾਡੀ ਇਮੇਜਿਨੇਸ਼ਨ escape ਪਲਾਨ ਤੋਂ ਸ਼ੁਰੂ ਹੋਈ ਸੀ, ਉੱਥੋਂ ਆ ਕੇ ਅਸੀਂ ਐਜੂਕੇਸ਼ਨ ਦੀ ਗੱਲ ਕੀਤੀ। ਐਜੂਕੇਸ਼ਨ ਵਿੱਚੋਂ ਲੱਭਿਆ ਕਿ ਕਿਉਂਕਿ ਸਾਡੀ ਐਜੂਕੇਸ਼ਨ ਇਹ ਹੈ, ਇਸ ਕਰਕੇ ਅਸੀਂ ਇਹ ਰਾਹ ਜਾਂਦੇ ਹਾਂ। ਅੱਜ ਆਪਾਂ ਗੱਲ ਕਰਾਂਗੇ ਕਿੱਦਾਂ ਉਹ ਐਜੂਕੇਸ਼ਨ ਦੇ ਵਿੱਚੋਂ ਜਿਹੜੀ ਸਾਡੀ ਨੌਲੇਜ ਬਣਦੀ ਹੈ, ਉਹਦੇ ਨਾਲ ਜਿਹੜੇ ਸੈਟ ਬਲੀਫਸ ਬਣਦੇ ਆ, ਉਹ ਕਿੱਦਾਂ ਇਹਨਾਂ ਤਿੰਨਾਂ ਚੀਜ਼ਾਂ ਦਾ ਮਿਸ਼ਰਣ ਇਕੱਠਾ ਹੋ ਕੇ ਫਿਰ ਅਸੀਂ ਇੱਕ ਇਮੇਜਿਨੇਸ਼ਨ ਕ੍ਰੀਏਟ ਕਰਦੇ ਹਾਂ। ਮੇਰੇ ਦਿਮਾਗ 'ਚ ਇੱਕ ਸਵਾਲ ਆਇਆ, ਆਪਾਂ ਵੇਖਦੇ ਹਾਂ ਕਿੱਦਾਂ ਮੋਸਟਲੀ ਇੰਡੀਅਨ ਲੋਕ ਬੱਚਿਆਂ ਨੂੰ ਪਿੱਛੇ ਛੱਡ ਕੇ ਆਉਂਦੇ ਆ, ਉਹਨਾਂ ਕੋਲ ਦਾਦਾ ਦਾਦੀ ਕੋਲ ਕਿਉਂ ਲੁੱਕ ਆਫਟਰ ਕਰਨ, ਉਹਨਾਂ ਨੂੰ ਪੰਜਾਬ ਦਾ, ਉਹਨਾਂ ਨੂੰ ਇੰਡੀਆ ਦਾ ਕਲਚਰ ਥੋੜਾ ਪਤਾ ਲੱਗੇ। ਤੇ ਕਈ ਵਾਰ ਇਹ ਹੁੰਦਾ ਹੈ ਕਿ ਉਹ ਉਹਨਾਂ ਦੇ ਮਾਪਿਓ ਫਿਰ ਇੱਥੇ ਆਉਂਦੇ ਆ ਉਹਨਾਂ ਦੇ ਲੁੱਕ ਆਫਟਰ ਕਰਨ ਵਾਸਤੇ, ਬੇਬੀ ਸਿਟ ਕਰਨ ਵਾਸਤੇ। ਸਵਾਲ ਇਹ ਹੈ ਕਿ ਇਹ ਚੀਜ਼ ਸਾਡੇ ਬੱਚਿਆਂ ਲਈ, ਤੁਹਾਡੇ ਬੱਚਿਆਂ ਲਈ ਹੈਲਪਫੁਲ ਹੈ? ਇਹ ਕਿੱਦਾਂ ਉਹਨਾਂ ਦਾ ਫਿਊਚਰ ਡਿਸਾਈਡ ਕਰਦੀ ਹੈ, ਕੀ ਉਹਨਾਂ ਦਿਮਾਗ 'ਚ ਪਾਉਂਦੀ ਹੈ, ਕਿੱਦਾਂ ਇਹ ਉਹਨਾਂ ਦੀ ਨੌਲੇਜ ਬਣਦੀ ਹੈ, ਕੀ ਉਹ ਉਹਨਾਂ ਤੋਂ ਸਿੱਖਦੇ ਆ, ਕੀ ਦਾਦਾ ਦਾਦੀ ਐਜੂਕੇਟ ਕਰਦੇ ਆ, ਕੀ ਮਾਪਿਓ ਐਜੂਕੇਟ ਕਰਦੇ ਆ। ਇਹ ਜਿਹੜੀਆਂ ਨਿੱਕੀਆਂ ਚੀਜ਼ਾਂ ਨੇ, ਇਹਦੇ ਵਿੱਚ ਜਾਣਾ ਬਹੁਤ ਜ਼ਰੂਰੀ ਹੈ ਕਿਉਂਕਿ ਆਪਾਂ ਇਸ ਟਾਈਮ ਸਾਈਕੋਲੋਜੀਕਲ ਲਾਈਫ ਦੀ ਗੱਲ ਕਰ ਰਹੇ ਹਾਂ। ਸਵਾਲ ਸਿਰਫ ਤਾਂ ਮੈਂ ਕਰ ਰਿਹਾ ਕਿਉਂਕਿ ਪਿਛਲੇ ਐਪੀਸੋਡ ਦੇ ਵਿੱਚ ਆਪਾਂ ਨੇ ਐਜੂਕੇਸ਼ਨ ਜਿਹੜੀ ਸਕੂਲ ਤੋਂ ਮਿਲਦੀ ਹੈ ਉਸ ਬਾਰੇ ਆਪਾਂ ਗੱਲ ਕੀਤੀ ਸੀਗੀ। ਸਮਝਣ ਵਾਲੀ ਗੱਲ ਇਹ ਹੈ ਕਿ ਜਿਹੜੀ ਸਕੂਲ ਦੇ ਵਿੱਚ ਪੜ੍ਹਾਈ ਜਾਂਦੀ ਹੈ, ਉਹਨਾਂ ਦੇ ਆਪਣੇ ਸੈੱਟ ਪੈਰਾਮੀਟਰਸ ਹੁੰਦੇ ਆ। ਸੈੱਟ ਪੈਰਾਮੀਟਰਸ ਕਿਵੇਂ ਹੁੰਦੇ ਆ? ਜਿੱਦਾਂ ਕਿ ਹਾਂ ਇੰਨੀ ਕਲਾਸ ਦੇ ਵਿੱਚ ਇਹ ਪੜੂਗਾ, ਇਹਦੇ ਵਿੱਚ ਇਹ ਪੜੂਗਾ। ਇੱਕ ਬੁੱਕ ਦੇ ਹਿਸਾਬ ਨਾਲ ਬੱਚੇ ਦਾ ਰਿਜ਼ਲਟ ਕੱਢਿਆ ਜਾਂਦਾ ਹੈ, ਬੁੱਕ ਦੇ ਹਿਸਾਬ ਨਾਲ ਉਹਨਾਂ ਦੇ ਕੰਪੀਟੀਸ਼ਨ ਪਾਇਆ ਜਾਂਦਾ। ਇਹ ਪੈਰਾਮੀਟਰਸ ਨੇ। ਕਿਉਂ ਸਾਡੀ ਸਟੱਡੀ, ਸਾਡੀ ਐਜੂਕੇਸ਼ਨ ਦੇ ਵਿੱਚ ਇਹ ਕਾਪੀਆਂ ਕਹਤਾ ਇਦਾਂ ਬਣੀਆਂ ਹੋਈਆਂ ਕਿ ਇਹੀ ਚੈਪਟਰ ਇਹ ਬੱਚੇ ਨੂੰ ਇੰਨੇ ਤੱਕ ਕੀਤੇ ਜਾਣਗੇ, ਇਹਦੀ ਗਰੋਥ ਇੰਨੀ ਹੋਈ ਆ। ਗੱਲ ਮੈਂ ਉਹੀ ਕਰਦਾ ਸੀ ਨਾ, ਕੌਣ ਇਹ ਸਾਰਾ ਕੁਝ ਬਣਾ ਰਿਹਾ ਹੈ? ਘਰੇ ਬੱਚਿਆਂ ਨੂੰ ਮਾਪਿਓ, ਦਾਦਾ ਦਾਦੀ, ਰਿਸ਼ਤੇਦਾਰ, ਸੁਸਾਇਟੀ, ਧਰਮ, ਕਲਚਰ, ਉਹਨਾਂ ਦੇ ਸੈੱਟ ਪੈਰਾਮੀਟਰ ਥਰੂ ਐਜੂਕੇਟ ਕੀਤਾ ਜਾਂਦਾ। ਦੋਨੇ ਪਾਸੇ ਸੇਮ ਐਜੂਕੇਸ਼ਨ ਹੈ, ਸੈੱਟ ਐਜੂਕੇਸ਼ਨ ਹੈ। ਗੱਲ ਸਿਰਫ ਇਹ ਆ ਉੱਥੇ ABCD ਹੁੰਦੀ ਹੈ, ਘਰ ਦੇ ਵਿੱਚ ਨਾਰਮਲ ਚੀਜ਼ਾਂ ਉਹ ਤੂੰ ਕਰ ਲਾ, ਉਹ ਤੂੰ ਕਰ ਲਾ, ਤੇਰੇ ਛਿੱਤਰ ਪੈਣੇ ਆ, ਦਿਸਦਾ। ਫਰਕ ਸਿਰਫ ਇਹੀ ਹੈ, ਹੈਗੇ ਸੈੱਟ ਪੈਰਾਮੀਟਰਸ ਦੋਨੇ ਪਾਸੇ ਹੀ ਹੈ। ਇਹ ਜਿਹੜੀ ਐਜੂਕੇਸ਼ਨ ਆ ਇਹ ਆਉਂਦੀ ਕਿੱਥੋਂ ਹੈ? ਜਿੱਦਾਂ ਕਿ ਮੈਂ ਪਿਛਲੇ ਐਪੀਸੋਡ ਦੇ ਵਿੱਚ ਵੀ ਗੱਲ ਕੀਤੀ ਸੀਗੀ ਕਿ ਇਹ ਜਿਹੜੇ ਪਹਿਲਾਂ ਬਗਾਨੇ ਲੋਕਾਂ ਨੇ ਐਕਸਪੀਰੀਅੰਸ ਕੀਤੇ ਹੁੰਦੇ ਆ ਤਰ੍ਹਾਂ ਜ਼ਿੰਦਗੀ ਦੇ ਵਿੱਚ, ਉਹਨਾਂ ਦੇ ਥਰੂ ਇਹ ਨੌਲੇਜ ਐਜੂਕੇਸ਼ਨ ਵਿੱਚ ਬਣੀ ਹੁੰਦੀ ਹੈ। ਜਦ ਮੈਂ ਨੌਲੇਜ ਦੀ ਗੱਲ ਕਰਦਾ ਆ, ਇਹ ਜਿਹੜੇ ਐਕਸਪੀਰੀਅੰਸ ਦੀ ਗੱਲ ਕਰਦਾ ਆ, ਇਹ ਵੇਖਣ ਵਾਲੀ, ਸੋਚਣ ਵਾਲੀ ਗੱਲ ਹੈ ਕਿ ਐਕਸਪੀਰੀਅੰਸ ਆਉਂਦੇ ਕਿੱਥੋਂ
ਹੈ, ਬਗਾਨੇ ਲੋਕਾਂ ਕੋਲੋਂ ਹੀ ਆਉਂਦੇ ਆ ਨਾ। ਦੇਖੋ ਜੇ ਆਪਾਂ ਦਰਖਤ ਤੇ ਚੜੀਏ, ਪੈਰ ਤਿਲਕਿਆ ਤੇ ਆਪਾਂ ਡਿੱਗੇ, ਕਿਉਂ ਡਿੱਗੇ? ਕਿਉਂਕਿ ਸਾਡੇ ਕੋਲ ਸੇਫਟੀ ਵਾਲੀ ਹਾਰਨੈਸ ਨਹੀਂ ਸੀਗੀ। ਡਿੱਗ ਕੇ ਪੈਰ ਤੜਾਇਆ, ਐਕਸਪੀਰੀਅੰਸ ਹੋਇਆ। ਕੀ ਐਕਸਪੀਰੀਅੰਸ ਹੋਇਆ? ਕਿ ਰੱਸੀ ਲੱਕ ਨਾਲ ਬੰਨੀ ਨਹੀਂ ਸੀ ਤਾਂ ਤੂੰ ਡਿੱਗਿਆ। ਐਕਸਪੀਰੀਅੰਸ ਹੋਇਆ ਹੈ, ਉਹਦੇ ਵਿੱਚ ਜਿਹੜੀ ਨੌਲੇਜ ਮਿਲੀ ਹੈ ਉਹ ਮਿਲੀ ਹੈ ਕਿ ਅਗਲੀ ਵਾਰ ਮੈਂ ਲੱਕ ਨਾਲ ਰੱਸੀ ਬੰਨ੍ਹਣੀ ਹੈ। ਹੁਣ ਅਗਲੀ ਵਾਰ ਉਹੀ ਬੰਦਾ ਜਦੋਂ ਕਿਸੇ ਦਰਖਤ ਤੇ ਚੜੂਗਾ, ਕਿਉਂਕਿ ਉਹਨੂੰ ਪਤਾ ਹੈ ਕਿ ਮੈਂ ਪਹਿਲਾਂ ਲੱਤ ਤੜਵਾਈ ਬੈਠਾ ਆ, ਮੈਨੂੰ ਐਕਸਪੀਰੀਅੰਸ ਹੋਇਆ, ਇਹਦੇ ਵਿੱਚ ਨੌਲੇਜ ਨਿਕਲੀ ਹੋਈ ਹੈ, ਮੈਂ ਹੁਣ ਅਗਲੀ ਵਾਰ ਆ ਕਰੂੰਗਾ, ਤੇ ਅਗਲੀ ਵਾਰ ਜੋ ਦਰਖਤ ਤੇ ਚੜੂਗਾ ਤਾਂ ਆਬਵੀਅਸਲੀ ਹਾਰਨੈਸ ਨਾਲ ਬੰਨੂਗਾ। ਨਾਓ ਦੈਟ ਸੇਮ ਇਨਫੋਰਮੇਸ਼ਨ ਦੈਟ ਔਰ knowledge you have gotten out of that experience, obviously you can pen it down, put it on a piece of paper, and then you can educate other people, right? And that's how education come into effect. ਸਾਰੇ ਹੁੰਦੇ experiences ਹੀ ਹੈ, experience ਦੇ ਵਿੱਚ knowledge ਦੇ ਵਿੱਚੋਂ ਉਹ ਪੈਰਾਮੀਟਰਸ ਨਾਲ ਬਣ ਕੇ ਉਹ ਪੜ੍ਹਾਈ ਬਣ ਜਾਂਦੀ ਹੈ। ਵਾਰ-ਵਾਰ ਮੈਂ ਗੱਲ ਰਿਪੀਟ ਤੇ ਕਰਦਾ ਹਾਂ ਕਿ ਜਨਰਲ ਲਾਈਫ ਦੇ ਵਿੱਚ ਤੇ ਸਾਈਕੋਲੋਜੀਕਲ ਲਾਈਫ ਦੇ ਵਿੱਚ ਡਿਫਰੈਂਸ ਇਹ ਹੀ ਹੈ, ਜਦੋਂ ਜਨਰਲ ਲਾਈਫ ਦੇ ਵਿੱਚ ਤੁਸੀਂ ਡਿੱਗੇ ਤੇ ਉਹ knowledge ਤੁਹਾਨੂੰ ਅਗਲੀ ਵਾਰ ਕੰਮ ਆਊਗੀ, ਉੱਥੋਂ ਤੁਸੀਂ ਫਿਰ ਹੈਲਪ ਲੈ ਕੇ ਅਗਲੀ ਵਾਰ ਉਹਨੂੰ ਫਿਰ ਯੂਜ਼ ਕਰੋਗੇ। ਪਰ ਜੇ ਤੁਸੀਂ ਇਕੱਲੀ ਹਾਰਨੈਸ ਤੇ ਸਟਕ ਹੋ ਗਏ ਤੇ ਉਹਦੇ ਵਿੱਚੋਂ ਤੁਹਾਨੂੰ ਤੁਸੀਂ ਅੱਗੇ ਨਾ ਵੱਧ ਸਕੇ, ਤੇ ਉਹਦੀ ਮੈਂ ਗੱਲ ਕਰਦਾ। ਕਈ ਵਾਰ ਸਾਡੇ ਦਿਮਾਗ ਦੇ ਵਿੱਚ ਹਾਰਨੈਸਿਸ ਸਾਡੀਆਂ ਇੰਨੀਆਂ ਸਟਰੋਂਗ ਹੋ ਜਾਂਦੀਆਂ, ਇੱਕ ਚੀਜ਼ ਤੇ ਅਸੀਂ ਅੜਕ ਜਾਂਦੇ ਆ, ਉਸ ਤੋਂ ਬਾਅਦ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਅਗਲੀ ਚੀਜ਼ ਕਿੱਦਾਂ ਕਰੀਏ। ਜੇ ਹੁਣ ਜਨਰਲ ਲਾਈਫ ਦੇ ਵਿੱਚ ਵੀ ਜੇ ਅਸੀਂ ਗੱਲ ਸੋਚੀਏ ਤਾਂ ਉਹ ਬੰਦਾ ਜਿਹੜਾ ਹਾਰਨੈਸ ਤੇ ਟਿਕਿਆ ਰਹੂਗਾ, ਉਹਨੂੰ ਫਿਰ ਬੂਮ ਲਿਫਟ ਦਾ ਜਾਂ ਹੋਰ ਚੀਜ਼ਾਂ ਦਾ ਕਿਵੇਂ ਪਤਾ ਲੱਗੂਗਾ? ਜਦੋਂ ਇੱਕ ਐਕਸਪੀਰੀਅੰਸ ਹੋਇਆ, ਉਹ ਤੋਂ ਨਵੀਂ ਨੌਲੇਜ ਮਿਲੀ, ਉਹਦੇ ਵਿੱਚ ਨਵੀਂ ਇਨਫੋਰਮੇਸ਼ਨ ਮਿਲੀ ਤੇ ਅਸੀਂ ਇਨਹੈਂਸ ਕੀਤਾ ਆਪਣੀ ਨੌਲੇਜ ਨੂੰ। ਨਾਓ ਦਿਸ ਇਜ਼ ਅ ਵੈਰੀ ਨਾਰਮਲ concept in all of us human beings, right? Because we work with a thought process. Every time something happens and we get to experience something new, what we do, we enhance our knowledge, and that enhanced knowledge we educate other people with that, right? Problem ਸਿਰਫ ਉਦੋਂ ਆਉਂਦੀ ਹੈ ਜਦੋਂ ਮੇਰੀ knowledge ਮੇਰੇ ਐਕਸਪੀਰੀਅੰਸ ਦੇ ਵਿੱਚ ਇਹ ਹੋਇਆ ਹੁੰਦਾ ਤੇ ਬਾਕੀਆਂ ਦੇ ਐਕਸਪੀਰੀਅੰਸ ਦੇ ਵਿੱਚ ਡਿਫਰੈਂਟ ਹੋਇਆ ਹੁੰਦਾ। ਕਲੈਸ਼ ਉੱਥੇ ਆ ਜਾਂਦਾ ਹੈ। ਹੁਣ ਜਿਹੜੇ ਇੱਕ ਜਵਾਕ ਨੂੰ ਤੁਸੀਂ ਸੈਟ ਪੈਰਾਮੀਟਰਸ ਦੇ ਵਿੱਚ knowledge ਨਾਲ, ਐਜੂਕੇਸ਼ਨ ਨਾਲ ਉਹਨੂੰ ਵੱਡਾ ਕੀਤਾ ਆ, ਤਾਂ ਹੁਣ ਉਹ ਕੀ ਹੈ? ਉਹ ਹੈਗੀ ਤੇ ਉਸ ਚੀਜ਼ ਦੀ ਕਾਪੀ ਹੋਈ ਹੈ ਨਾ ਜਿਹੜੀ ਤੁਸੀਂ ਉਹਦੇ ਚ ਫੀਡ ਕੀਤੀ ਹੈ। ਤੁਸੀਂ ਆਪਣੀ ਐਕਸਪੀਰੀਅੰਸ ਥਰੂ ਨੌਲੇਜ ਨੂੰ ਉਹ ਬੱਚੇ ਤੇ ਪਾਇਆ, ਹੁਣ ਉਹ ਬੱਚਾ ਉਵੇਂ ਚੱਲੂਗਾ ਨਾ ਜਿਹੜੇ ਕੋ ਤੁਸੀਂ ਉਹਨੂੰ ਸਿਖਾਇਆ ਆ। ਜਦ ਆਪਾਂ ਨੂੰ ਇਹ ਗੱਲ ਦਾ ਪਤਾ ਹੋਵੇ ਤੇ ਘਰ ਦੇ ਵਿੱਚ ਫਿਰ ਕਲੇਸ਼ ਕਿਹੜੀ ਗੱਲ ਦਾ ਹੋਵੇ? ਪਤਾ ਆ ਸਾਨੂੰ ਕਿ ਇਹੀ ਕੁਝ ਸਿੱਖੇ ਸੀ, ਇਹੀ ਕੁਝ ਅੱਗੋਂ ਸਿਖਾਇਆ ਜਵਾਕ ਨੂੰ, ਤੇ ਘਰ ਦੇ ਵਿੱਚ ਫਿਰ ਕਲੇਸ਼ ਕਰਨ ਦਾ ਮਤਲਬ ਹੀ ਨਹੀਂ ਬਣਦਾ। ਹੁਣ ਤੁਸੀਂ ਕਹਿ ਸਕਦੇ ਹੋ ਕਲੇਸ਼ ਕਿਹੜੀ ਗੱਲ ਦਾ? ਜਿਹੜਾ ਮੋਹ ਪਿਆਰ ਹੁੰਦਾ ਹੈ, ਇਹ ਜਿਹੜੀ ਈਗੋ ਹੁੰਦੀ ਹੈ, ਜਿਹੜਾ ਵਿੱਚ ਗੁੱਸਾ ਆਉਂਦਾ ਆ, ਇਹੀ ਗੁੱਸਾ, ਇਹੀ ਈਗੋ, ਇਹੀ ਪਿਆਰ, ਇਹੀ ਮੋਹ ਉਹ ਬੱਚੇ ਦੇ ਵਿੱਚ ਵੀ ਹੈ, ਹੈਗੇ ਆ ਨਾ ਦੋਨਾਂ ਦੇ ਵਿੱਚ, ਕਿਉਂਕਿ ਇੱਕੋ ਚੀਜ਼ ਨੇ ਸਿੱਖੇ ਹੋਏ ਨੇ ਦੋਨੋਂ ਇਨਸਾਨ। ਇੱਕ ਦੀ ਉਮਰ ਜ਼ਿਆਦਾ, ਇੱਕ ਦੀ ਉਮਰ ਘੱਟ ਆ। ਹੁਣ ਜੇ ਇੱਕ ਵੱਡਾ ਬੰਦਾ ਕਹੇ ਤੂੰ ਮੇਰੀ ਗੱਲ ਸੁਣ, ਤਾਂ ਛੋਟੇ ਨੇ ਵੀ ਤੇ ਇਹੀ ਕਹਿਣਾ ਕਿ ਤੂੰ ਮੇਰੀ ਗੱਲ ਸੁਣ। ਹੁਣ ਲੋਕੀ ਕਹਿੰਦੇ ਤੇ ਇਹੀ ਹੈ ਨਾ ਕਿ ਵੀ ਆਰ ਇਮੋਸ਼ਨਲ ਸਪੀਸੀਜ਼, ਰਾਈਟ? ਕਿ ਹਾਂ ਅਸੀਂ ਇਮੋਸ਼ਨ ਨਾਲ ਚੱਲਦੇ ਹਾਂ, ਪਰ ਬੰਦਾ ਉੱਪਰੋਂ ਤਾਂ ਕੁਝ ਨਾਲ ਨਹੀਂ ਲੈ ਕੇ ਆਉਂਦਾ। ਇੱਕ ਛੋਟੇ ਜਵਾਕ ਨਾਲ ਤਾਂ ਨਹੀਂ ਕੁਝ ਆਉਂਦਾ ਹੈਗਾ। ਹੁਣ ਜੇ ਜਵਾਕ ਆਪਣੇ ਨਾਲ ਕੁਝ ਲੈ ਕੇ ਆਉਂਦਾ ਹੀ ਨਹੀਂ, ਤਾਂ ਫਿਰ ਕਿੱਦਾਂ ਉਹਦੇ 'ਚ ਇਹ ਸਾਰਾ ਇਮੋਸ਼ਨਸ ਆ ਜਾਂਦੇ ਆ? ਹੁਣ ਜਨਮ ਤੋਂ ਲੈ ਕੇ ਮਰਨ ਤੱਕ ਇੱਕੋ ਹੀ ਪ੍ਰੋਸੈਸ ਚੱਲਦਾ ਹੈ ਜਿਹੜਾ ਸਿਖਾਉਣ ਵਾਲਾ ਹੁੰਦਾ ਹੈ, ਪਰ ਉਹਦੇ ਨਾਲ ਹੀ ਤੇ ਹੁਣ ਚੱਲਣਾ। ਜੇ ਇਹੀ ਉਹਨੂੰ ਚੀਜ਼ ਸਿਖਾਈ ਹੈ ਤੇ ਚੱਲਣਾ ਵੀ ਤੇ ਉਹਨੇ ਉਸੇ ਚੀਜ਼ ਨਾਲ ਹੀ ਹੈ ਨਾ। ਇੱਕ ਇਨਸਾਨ ਜੰਮਿਆ, ਉਹਦੇ ਮਾਪਿਓ ਨੇ ਉਹਨੂੰ ਸਿਖਾਇਆ, ਉਹੀ ਇਨਸਾਨ ਵੱਡਾ ਹੋਇਆ, ਲੋਕਾਂ ਨੇ ਉਹਨੂੰ ਸਿਖਾਇਆ, ਉਹੀ ਇਨਸਾਨ ਨੇ ਵਿਆਹ ਕਰਾਇਆ ਤੇ ਘਰ ਵਾਲੀ ਨੇ ਸਿਖਾਇਆ, ਉਹੀ ਇਨਸਾਨ ਨੇ ਜਵਾਕ ਜੰਮੇ ਤੇ ਜਵਾਕਾਂ ਨੇ ਸਿਖਾਇਆ, ਉਹੀ ਇਨਸਾਨ ਜਦੋਂ ਬੁੜਾ ਹੋਇਆ ਤੇ ਪੋਤੇ ਦੋਤਿਆਂ ਨੇ ਸਿਖਾਇਆ। ਸਮਝ ਰਹੇ ਹੋ? ਸਾਰੀ ਗੱਲ ਸਿਖਾਉਣ ਦੇ ਵਿੱਚ ਹੀ ਚੱਲੀ ਜਾਂਦੀ ਹੈ। ਪਰ ਗੱਲ ਇਹ ਹੈ, ਕਨਸੈਪਟ ਜਿਹੜਾ ਸਮਝਣ ਵਾਲਾ ਸੀਗਾ, ਉਹ ਸਿੱਖਣ ਵਾਲਾ ਸੀਗਾ, ਉਹ ਤੇ ਸਿੱਖੀ ਨਹੀਂ ਹੈਗੇ। ਸਿੱਖਣ ਵਾਲੀ ਗੱਲ ਇਹ ਹੈ ਕਿ ਸਾਰਾ ਕੁਝ ਤੇ ਹੈਗਾ ਥਾਟ ਦੀ ਦੇਣ ਹੈ, ਦਿੱਤਾ ਸਾਰਾ ਕੁਝ, ਤੁਹਾਨੂੰ ਸੋਚ ਨਹੀਂ ਹੈ ਨਾ। ਹੁਣ ਮਾਂ ਪਿਓ ਕਹੀ ਜਾਂਦਾ ਸਾਨੂੰ ਉਮਰ ਦਾ ਜ਼ਿਆਦਾ ਤਜਰਬਾ, ਭਾਈ ਤੂੰ ਸਾਡੇ ਕੋਲੋਂ ਸਿੱਖ। ਪਹਿਲਾਂ ਉਹਨੂੰ ਸਾਰੀ ਉਮਰ ਉਹੀ ਚੀਜ਼ਾਂ ਸਿਖਾਈ ਜਾਂਦੇ ਆ, ਬਾਅਦ ਚ ਉਸੇ ਸਿੱਖਿਆ ਨੂੰ ਫਿਰ ਕੋਸੀ ਵੀ ਜਾਂਦੇ ਆ ਅਸੀਂ, ਹਾਂ ਤੂੰ ਕੀ ਕਰਤਾ। ਹੁਣ ਭਾਈ ਸਾਹਿਬ ਜੋ ਅਸੀਂ ਬੀਜਿਆ ਪਾਉਣਾ ਤੇ ਅਸੀਂ ਵਾਪਸ ਉਹੀ ਹੈ ਨਾ। ਬੀਜਿਆ ਕੀ ਸੀਗਾ? ਸੈਟ ਐਜੂਕੇਸ਼ਨ। ਪਾਇਆ ਕੀ ਹੈ? ਸੈਟ ਰਿਜ਼ਲਟ। ਹੁਣ ਕਹਿ ਤਾਂ ਤੁਸੀਂ ਸਕਦੇ ਹੋ ਕਿ ਯਾਰ ਨਹੀਂ ਯਾਰ ਇਦਾਂ ਕਿੱਦਾਂ ਨਿਕਲਦੇ ਆ, ਉਹੀ ਕੁਛ ਹੁੰਦਾ ਆ ਜੋ ਬਗਾਨੇ ਦੇ ਵਿਹੜੇ ਹੁੰਦਾ ਉਹੀ ਤੁਹਾਡੇ ਵਿਹੜੇ ਹੁੰਦਾ। ਗੱਲ ਇਹ ਹੈ ਕਿ ਅਸੀਂ ਸਮਝ ਨਹੀਂ, ਵੇਖ ਨਹੀਂ ਪਾਉਂਦੇ ਹੈਗੇ। ਸਮਝਾਂਗੇ ਤਾਂ ਕਿੱਥੋਂ? ਕਿਉਂਕਿ ਸਾਡੇ ਦਿਮਾਗ 'ਚ ਨੌਲੇਜ ਤਾਂ ਸੇਮ ਹੀ ਹੈ, ਐਜੂਕੇਸ਼ਨ ਸਾਡੀ ਸੇਮ ਹੈ, ਬਲੀਵ ਸਾਡੇ ਸੇਮ ਹੈ, ਇੱਕੋ ਮਹੱਲੇ 'ਚ ਰਹਿੰਦੇ ਆ, ਇੱਕੋ ਪਿੰਡ 'ਚ ਰਹਿੰਦੇ ਆ, ਇਨਫੋਰਮੇਸ਼ਨ ਨੌਲੇਜ ਸਾਡੀ ਉਹੀ ਹੈ ਨਾ। ਕਲੇਸ਼ ਵੀ ਸਾਡਾ ਉਹੀ ਹੋਣਾ, ਪਰ ਗੱਲ ਸਿਰਫ ਇਹ ਹੈ ਕਿਸੇ ਦਾ ਕਲੇਸ਼ ਅੱਜ ਹੋਣਾ, ਕਿਸੇ ਦਾ ਕਲੇਸ਼ 4 ਦਿਨਾਂ ਬਾਅਦ ਹੋਣਾ। ਰੰਡੀ ਰੋਣਾ ਉਹੀ ਹੈ। ਵੇਖੋ, ਜਾਂ ਤੇ ਇਨਸਾਨ ਇਹ ਤੈਅ ਕਰੇ ਇੱਕ ਦਾ ਜੀਣਾ ਹੈ ਕਿ ਜਿਹਦੇ ਵਿੱਚ ਮੈਂ ਸੋਚ ਯੂਜ਼ ਹੀ ਨਾ ਕਰਾਂ, ਤੇ ਦੂਜਾ ਫਿਰ ਉਹੀ ਹੋਇਆ ਕਿ ਜੇ ਮੈਂ ਯੂਜ਼ ਕਰਦਾ ਵੀ ਤਾਂ ਮੈਂ ਫਿਰ ਐਕਸਪੈਕਟੇਸ਼ਨਸ, ਇਹ ਇਮੋਸ਼ਨਲ ਜਿਹੜਾ ਡੈਮੇਜ ਜਾਂ ਡਰਾਮਿਆਂ ਨੂੰ ਫਿਰ ਮੈਂ ਦੂਰ ਰਹਾਂ। ਪਰ ਇਹ ਪੋਸੀਬਲ ਹੀ ਨਹੀਂ ਹੈਗਾ, ਕਿਉਂਕਿ ਜੇ ਤੁਸੀਂ ਉਹਦੇ ਵਿੱਚ ਜੀ ਰਹੇ ਹੋ ਤੇ ਇੱਕ ਚੀਜ਼ ਨੂੰ ਘਟਾ ਕੇ ਦੂਜੀ ਚੀਜ਼ ਕਿਵੇਂ ਵੜੋਗੇ ਵਿੱਚ? ਹੁਣ ਜਦੋਂ ਮੈਂ ਗੱਲ ਕਰਦਾ ਇੱਕ ਚੀਜ਼ ਨੂੰ ਵਧਾ ਕੇ ਇੱਕ ਚੀਜ਼ ਨੂੰ ਘਟਾ ਕੇ, ਉਹ ਕਹਿੰਦੇ ਕਿ ਤੂੰ ਬਹੁਤਾ ਖੁਸ਼ੀਆਂ ਪਿੱਛੇ ਨਾ ਭੱਜ, ਤੇ ਮਰ ਤਾਂ ਤੂੰ ਜਾਣਾ ਹੀ ਹੈ। ਜੋ ਜ਼ਿੰਦਗੀ ਇੰਜੋਏ ਕਰ। ਹੁਣ ਜ਼ਿੰਦਗੀ ਇੰਜੋਏ ਕਰਨੀ, ਜ਼ਿੰਦਗੀ ਨੂੰ ਇੰਜੋਏ ਕਿੱਦਾਂ ਕੀਤਾ ਜਾਂਦਾ ਹੈ ਸਾਨੂੰ ਉਹ ਚੀਜ਼ ਦਾ ਪਤਾ ਹੀ ਨਹੀਂ ਹੈਗਾ। ਇੰਜੋਏਮੈਂਟ ਕੀ ਹੈ? ਇੰਜੋਏਮੈਂਟ ਇਟਸੈਲਫ ਸਾਰਾ ਰੂਟ ਕਾਜ਼ ਹੀ ਉਹੀ ਹੈ। ਸਾਨੂੰ ਇਹ ਕੌਣ ਦੱਸੇ? ਇਹ ਥੋੜੀ ਹੋ ਜਾਂਦਾ ਇੱਕ ਟਾਈਪ ਦੀ ਖੁਸ਼ੀ ਕਰਤੀ, ਦੂਜੀ ਟਾਈਪ ਦੇ ਵਿੱਚ ਪਾਤੀ, ਤੇ ਫਿਰ ਇਹਨਾਂ ਚੀਜ਼ਾਂ ਕਰਕੇ ਇਹੀ ਖੁਸ਼ੀਆਂ ਨੂੰ ਵਧਾਓ ਘਟਾਓ ਕਰਨ ਵਾਸਤੇ ਤੇ ਫਿਰ ਅਸੀਂ ਉਹ ਨਵੇਂ ਚੀਜ਼ਾਂ ਲੈ ਕੇ ਆਉਂਦੇ ਆ। ਮੈਡੀਟੇਸ਼ਨ ਲਾ ਲਓ, ਅਸੀਂ ਮੈਡੀਟੇਸ਼ਨ ਕਰਦੇ ਆ ਜੀ, ਅਸੀਂ ਰੱਬ ਦਾ ਨਾਮ ਜਪਦੇ ਆ ਜੀ, ਅਸੀਂ 4 ਵਜੇ ਉੱਠਦੇ ਆ, 4 ਵਜੇ ਉੱਠ ਕੇ ਅਸੀਂ ਕੋਲਡ ਪਲੰਜ ਕਰਦੇ ਆ ਜੀ। ਇਹ ਸਾਰਾ ਕੁਝ ਹੈ ਕੀ ਹੈ? ਇਨ ਵੈਰੀ ਸਿੰਪਲ ਵਰਡਸ, ਆਪਣੇ ਸਰੀਰ ਨੂੰ ਇੱਕ ਆਰਡਰ ਚੋਂ
ਕੱਢ ਕੇ ਦੂਜੇ ਆਰਡਰ 'ਚ ਪਾਉਣਾ would not work for you। ਇਹ ਚੀਜ਼ ਮੇਰੇ ਲਈ ਕੰਮ ਨਹੀਂ ਕਰਦੀ, ਮੈਂ ਹੁਣ ਇਹ ਚੀਜ਼ ਕਰਾਂ, ਉਹ ਚੀਜ਼ ਕੰਮ ਕਰੂਗੀ, ਥੋੜੇ ਟਾਈਮ ਬਾਅਦ ਉਹ ਫਿਨਿਸ਼ ਹੋ ਜੂਗੀ। ਗੱਲ ਤੇ ਸਿਰਫ ਇਹ ਹੀ ਆ, ਇਹਦੇ ਵਿੱਚ ਹੀ ਅਸੀਂ ਆਪਣੇ ਆਪ ਨਾਲ ਖੇਡ ਰਹੇ ਹਾਂ। we are just playing with our mind, nothing else। ਜਿੱਦਾਂ ਸਿੰਪਲ ਦੀ ਗੱਲ, ਮੇਰੀ ਸੈਟ ਨੌਲੇਜ ਮੈਨੂੰ ਕਹਿੰਦੀ ਹੈ ਕਿ ਮੈਂ ਆਪਣੇ ਜਵਾਕ ਨੂੰ ਪੰਜਾਬ ਭੇਜਾਂ, ਉੱਥੇ ਜਾ ਕੇ ਉਹ ਪੰਜਾਬੀ ਸਿੱਖੇ, ਉਹ ਕਲਚਰ ਸਿੱਖੇ, ਉਹ ਧਰਮ ਬਾਰੇ ਸਿੱਖੇ, ਉਹ ਸਾਡੇ ਰੂਟ ਬਾਰੇ ਸਿੱਖੇ। ਕਿ ਆਪਾਂ ਇੱਕ ਸਵਾਲ ਤਾਂ ਪੁੱਛ ਸਕਦੇ ਹੀ ਆ ਨਾ, ਪੰਜਾਬ ਤੋਂ ਉਹਨੂੰ ਤਾਂ ਭੇਜੀਏ, ਤੂੰ ਪੰਜਾਬ ਤੋਂ ਆਇਆ, ਤੂੰ ਤਾਂ ਸਾਰਾ ਕੁਝ ਸਿੱਖ ਕੇ ਆਇਆ ਸੀ ਨਾ ਉੱਥੋਂ। ਆਰ ਯੂ ਨਾਟ ਸਟਰਗਲਿੰਗ? ਤੂੰ ਖੁਸ਼ ਹੈ? ਜੇ ਤਾਂ ਖੁਸ਼ ਹੈ ਫੇਰ ਹੀ ਆਪਾਂ ਕੁਝ ਜਵਾਕ ਨੂੰ ਦਈਏ ਨਾ। ਜਿਹੜਾ ਕੁਝ ਤੁਸੀਂ ਮਾਂ ਪਿਓ ਸਿੱਖਿਆ, ਹੁਣ ਤੁਸੀਂ ਉਹੀ ਬੱਚੇ ਨੂੰ ਸਿਖਾਉਣਾ ਚਾਹੁੰਦੇ ਹੋ। ਪਰ ਗੱਲ ਫਿਰ ਮੈਂ ਉੱਥੇ ਹੀ ਕਰਦਾ ਆ ਕਿ ਜੇ ਤੁਸੀਂ ਸਟਰਗਲ ਨਹੀਂ ਕਰ ਰਹੇ ਫਿਰ ਤਾਂ ਸਿਖਾਓ ਹੀ ਸਿਖਾਓ। ਪਰ ਜੇ ਤੁਸੀਂ ਸਟਰਗਲ ਕਰ ਰਹੇ ਹੋ then why do you want to make another copy of yourself? then ਫਿਰ ਤੁਹਾਡਾ ਜੀ ਨਹੀਂ ਕਰਦਾ ਕਿ ਤੁਸੀਂ ਫਿਰ ਉਹਨੂੰ ਕੁਝ ਹੋਰ ਪਾਸੇ ਕੋਈ ਹੋਰ ਚੀਜ਼ ਬਾਰੇ ਗੱਲ ਕਰੋ। ਜ਼ਰੂਰੀ ਥੋੜੀ ਹੈ ਕਿ ਅਸੀਂ ਮੁੜ ਕੁੜ ਕੇ ਫਿਰ ਉੱਥੇ ਹੀ ਆਉਣਾ ਵਾਪਸ। ਅਸੀਂ ਕੀ ਸੋਚਦੇ ਹਾਂ ਕਿ ਹਾਂ ਮੇਰੀ ਜ਼ਿੰਦਗੀ 'ਚ ਇਹ ਹੋਇਆ, ਮੈਂ ਕੋਈ ਮਾੜੇ ਕਰਮ ਕੀਤੇ ਹੋਣੇ, ਮੇਰੇ ਜਵਾਕ ਚੰਗੇ ਕਰੂਗਾ, ਇਹਨੂੰ ਮੈਂ ਪਾਠ ਵਾਲੇ ਪਾਸੇ ਲਾ ਦੇਣਾ, ਇਹਨੂੰ ਮੈਂ ਇਹ ਕਰਨਾ ਪਾਸੇ ਲਾ ਦੇਣਾ, ਇਹ ਚੰਗਾ ਨਿਕਲੂਗਾ। ਕੁਝ ਵੀ ਨਹੀਂ ਹੁੰਦਾ ਹੈਗਾ। ਜਦੋਂ ਮੈਂ ਕਹਿੰਦਾ ਆ ਇਹਨੂੰ ਕੁਝ ਹੋਰ ਸਿਖਾਇਆ ਜਾਵੇ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਇੱਕ ਧਰਮ ਤੋਂ ਛੱਡ ਕੇ ਦੂਜੇ ਧਰਮ ਪਾਸੇ, ਇੱਕ ਕਲਚਰ ਨੂੰ ਛੱਡ ਕੇ ਦੂਜੇ ਕਲਚਰ ਪਾਸੇ। ਪਰ ਅਸੀਂ ਕਰਦੇ ਹੀ ਆ, ਤਾਂ ਹੀ ਤੇ ਮੁੜ ਕੁੜ ਕੇ ਵਾਪਸ ਆਉਂਦੇ ਆ। ਇੱਕ ਗੱਲ ਆਪਣੇ ਦਿਮਾਗ ਨਾਲ ਬੰਨ ਲਓ, ਇਹ ਜਿੰਨੇ ਵੀ ਧਰਮ ਕਨਵਰਜਨ ਕਰਦੇ ਆ ਲੋਕ, ਆ ਜਿੰਨੀਆਂ ਵੀ ਗਰੂਮਿੰਗ ਕਰਦੇ ਆ ਲੋਕ, ਇਹਦੇ ਨਾਲ ਕਦੇ ਕਿਸੇ ਨੂੰ ਕੋਈ ਫਰਕ ਨਹੀਂ ਪੈਣਾ। ਪਊਗਾ ਮੇਬੀ 2 ਮਹੀਨੇ, 4 ਮਹੀਨੇ, 6 ਮਹੀਨੇ, ਸਾਲ, 2 ਸਾਲ। ਜਿਹੜੇ ਬੰਦੇ ਨੂੰ ਆਪਣੀ ਹਕੀਕਤ ਦਾ ਨਹੀਂ ਪਤਾ, ਉਹਨੇ ਇਹ ਧਰਮਾਂ ਦੇ ਵਿੱਚ ਇੱਕ escape plans ਲੱਭੇ ਹੋਏ ਆ, ਇਹਨਾਂ ਦਾ ਸਹਾਰਾ ਲੈ ਕੇ ਉਹ ਆਪਣੀ ਰਿਐਲਿਟੀ ਦੇ ਵਿੱਚੋਂ ਭੱਜ ਰਿਹਾ। ਬਸ ਦੈਟਸ ਇਟ। ਤੁਸੀਂ ਕਹਿੰਦੇ ਹੋ ਕਿ ਇੱਕ ਮੰਤਰ ਪੜ ਲਿਆ, ਇਹ ਕਰ ਲਿਆ, ਤੇ ਇਹਦੇ ਨਾਲ ਫਰਕ ਨਹੀਂ ਪਿਆ, ਦੂਜਾ ਕਰ ਲਈਏ। ਇੱਕ ਪਾਠ ਨਾਲ ਫਰਕ ਨਹੀਂ ਪਿਆ, ਦੂਜਾ ਕਰ ਲਈਏ। ਇੱਕ ਬਾਬੇ ਨਾਲ ਫਰਕ ਨਹੀਂ ਪਿਆ, ਦੂਜੇ ਕੋਲ ਚਲੇ ਜਾਈਏ। ਇਹ ਤਾਂ ਸਾਡੇ ਬਲੱਡ 'ਚ ਹੀ ਹੈ। ਇਹੀ ਕੁਝ ਹੀ ਸਿੱਖੇ ਆ, ਇਹੀ ਕੁਝ ਹੀ ਸੀ ਵੀ ਕਰਨਾ, ਇਹੀ ਕੁਝ ਜਵਾਕਾਂ ਨੂੰ ਦੇਣਾ ਅੱਗੇ। ਫਿਰ ਗੱਲ ਰੋਣਾ ਉੱਥੇ ਹੀ ਆ ਜਾਂਦਾ ਕਿ ਸਾਡੇ ਥਾਟ ਦਾ। ਅਸੀਂ ਘੁੰਮ ਘੁਮਾ ਕੇ ਪਹੁੰਚਦੇ ਫਿਰ ਉੱਥੇ ਹੀ ਆ। ਕਿੱਥੇ ਇਹੀ ਗੱਲ ਸ਼ੁਰੂ ਕਰਤੀ ਕਿ ਹਾਂ ਜੀ ਮੈਂ ਇੱਕ ਨਵੀਂ ਜ਼ਿੰਦਗੀ ਜੀਣੀ ਚਾਹੁੰਦਾ। ਨਵੀਂ ਜ਼ਿੰਦਗੀ ਦਾ ਮਤਲਬ ਕੀ ਹੋਇਆ ਕਿ ਮੈਂ ਇੱਕ ਧਰਮ ਛੱਡ ਕੇ ਦੂਜੇ ਧਰਮ 'ਚ ਜਾਣਾ ਚਾਹੁੰਦਾ। ਦੂਜੇ ਧਰਮ 'ਚ ਗਏ, ਸਾਲ ਕੱਢਿਆ, 2 ਕੱਢੇ, ਉਸ ਤੋਂ ਬਾਅਦ ਉੱਥੇ ਵੀ ਨਾ ਕੋਈ ਫਰਕ ਪਿਆ। ਫਰਕ ਪੈਣਾ ਹੀ ਨਹੀਂ ਹੈਗਾ। ਫਿਰ ਜੇ ਤੂੰ ਫਰਕ ਨਹੀਂ ਪੈਣਾ ਫਿਰ ਇਹੀ ਭੱਜਣਾ ਫਿਰ ਮੁੜ ਕੇ ਹੀ ਫਿਰ ਉੱਥੇ ਹੀ ਆਉਣਾ। ਫਿਰ ਇਹੀ ਇਮੈਜੀਨੇਸ਼ਨ ਦਾ ਘੋੜਾ ਭਜਾਉਣਾ, escape plan ਦਾ ਘੋੜਾ ਭਜਾਉਣਾ। ਹੁਣ ਇੱਕ ਤੇ ਕੰਸੈਪਟ ਸੀਗਾ ਕਿ ਅਸੀਂ ਬੱਚੇ ਨੂੰ ਉਧਰ ਭੇਜਦੇ ਹਾਂ। ਹੁਣ ਦੂਜਾ ਕੀ ਹੁੰਦਾ, ਕਈ ਵਾਰ ਅਸੀਂ ਮਾਪਿਆਂ ਨੂੰ ਆਪਣੇ ਇੱਧਰ ਬੁਲਾ ਲੈਂਦੇ ਹਾਂ। ਉਹ ਆਉਂਦੇ ਵੀ ਨੇ ਕਿਉਂਕਿ ਮੋਹ ਪਿਆਰ ਤੰਦਾਂ ਦਿਸਣ ਦਾ ਬੱਚੇ ਦੀ ਲੁੱਕ ਆਫਟਰ ਕਰਨ ਵਾਸਤੇ। ਉਹ ਜਦੋਂ ਇੱਥੇ ਆਉਂਦੇ ਨੇ ਉਹਨਾਂ ਨੇ ਉਹੀ ਕੁਝ ਸਿਖਾਉਣਾ ਜੋ ਸਿੱਖੇ ਨੇ। ਇਹਦੇ ਵਿੱਚ ਤੇ ਹੋਰ ਸਗੋਂ ਜ਼ਿਆਦਾ ਸਿਆਪਾ ਪੈ ਜਾਂਦਾ ਕਿਉਂਕਿ ਦਾਦਾ ਦਾਦੀ ਨੇ ਇੱਕ ਜਨਰੇਸ਼ਨ ਪਹਿਲਾਂ ਨਾਲ ਸਿਖਾਉਣਾ। ਉਹਨਾਂ ਨੇ ਉਹ ਮਾਂ ਪਿਓ ਵਾਲਾ ਵੀ ਨਹੀਂ ਸਿਖਾਉਣਾ, ਉਹਨਾਂ ਨੇ ਆਪਣੇ ਟਾਈਮ ਦਾ ਸਿਖਾਉਣਾ ਆ। ਬੱਚੇ ਦੇ ਦਾਦਾ ਦਾਦੀ ਦੀ ਉਮਰ 60 ਸਾਲ ਲਾ ਲਓ, ਇਕੱਠੀ ਕਰਕੇ 120 ਸਾਲਾਂ ਦਾ ਤਜਰਬਾ ਐਕਸਪੀਰੀਅੰਸ ਹੋ ਗਿਆ। ਹੁਣ ਬੱਚੇ ਦੇ ਮਾਂ ਪਿਓ ਦਾ ਲਾ ਲਓ, 30 ਸਾਲਾਂ ਦੇ ਉਹ ਲਾ ਲਓ, 60 ਦਾ ਉਹਨਾਂ ਦਾ ਹੋ ਗਿਆ। 180 ਸਾਲ ਦਾ ਤਜਰਬਾ ਅਸੀਂ 5-10 ਸਾਲ ਦੇ ਜਵਾਕ ਦੇ ਉੱਪਰ ਕਰ ਰਹੇ ਹਾਂ। ਅਸੀਂ ਕਹਿ ਰਹੇ ਹਾਂ ਕਿ ਸਾਨੂੰ ਇੰਨਾ ਐਕਸਪੀਰੀਅੰਸ ਆ, ਤੂੰ ਹੁਣ ਇਹਦੇ ਮੁਤਾਬਕ ਚੱਲ। ਹਜੇ ਤੇ ਮੈਂ ਧਰਮ ਨਹੀਂ ਐਡ ਕੀਤਾ, ਹਜੇ ਮੈਂ ਕਲਚਰ ਨਹੀਂ ਐਡ ਕੀਤਾ, ਰਿਸ਼ਤੇਦਾਰ ਨਹੀਂ ਐਡ ਕੀਤੇ, ਸਾਡੇ ਸਕੂਲ ਦੇ ਟੀਚਰ ਉਹ ਨਹੀਂ ਮੈਂ ਐਡ ਕੀਤੇ। ਹੁਣ ਇੱਕ ਨਿੱਕੇ ਜਿਹੇ ਜਵਾਕ ਨੂੰ ਕਿੰਨਾ ਕੁਝ ਸਿਖਾਇਆ ਜਾਂਦਾ, ਕਿੰਨਾ ਕੁਝ ਐਕਸਪੀਰੀਅੰਸ ਦੇ ਤਜਰਬੇ ਦੇ ਮੁਤਾਬਕ ਸਿਖਾਇਆ ਜਾਂਦਾ। ਧਰਮ ਕਿੰਨਾ ਪੁਰਾਣਾ ਆ, 500 ਸਾਲ ਪੁਰਾਣਾ। ਲਿਖਤਾਂ ਤਾਂ ਪੁਰਾਣੀਆਂ ਨੇ ਨਾ। ਕਲਚਰ ਕਿੰਨਾ ਪੁਰਾਣਾ ਆ, ਜਿਹੜੇ ਹਿਸਾਬ ਨਾਲ ਅਸੀਂ ਪੌਣੇ ਖਾਣੇ ਪੀਣੇ ਆ ਬੜਾ ਪੁਰਾਣਾ ਆ। ਉਹ ਹਿਊਮਨ ਰੇਸ ਕਿੰਨੀ ਪੁਰਾਣੀ ਆ ਪਤਾ ਹੀ ਨਹੀਂ। ਹੁਣ ਇੱਕ ਗੱਲ ਸੋਚ ਕੇ ਵੇਖੋ, ਨਵਾਂ ਲੈਪਟਾਪ, ਨਵਾਂ ਕੰਪਿਊਟਰ, ਨਵਾਂ ਫੋਨ ਲੈ ਕੇ ਆਈਏ, ਉਹਦੇ ਵਿੱਚ ਅਸੀਂ ਡਾਟਾ ਇੱਕੋਦਮ ਸਿੱਟ ਦੀ ਉਹਦੇ ਵਿੱਚ, ਉਹ ਕੀ ਕਰਦਾ ਆ? ਉਹ ਹੈਂਗ ਹੁੰਦਾ ਹੀ ਹੈ ਨਾ, ਉਹ ਪ੍ਰੋਸੈਸ ਨਹੀਂ ਨਾ ਕਰਦਾ ਹੈਗਾ। ਨਵਾਂ ਫੋਨ ਖੜ ਜਾਂਦਾ। ਇਹ ਤੇ ਫਿਰ ਜਵਾਕ ਨੇ, ਸਾਨੂੰ ਤੇ ਇਹ ਚੀਜ਼ਾਂ ਉਹਨਾਂ ਤੋਂ ਐਕਸਪੈਕਟ ਕਰਨੀਆਂ ਹੀ ਨਹੀਂ ਚਾਹੀਦੀਆਂ। ਬੱਚੇ ਦਾ ਹੈਂਗ ਹੋਣਾ ਇੱਕ ਬੜੀ ਛੋਟੀ ਜੀ ਗੱਲ ਆ। ਹੁਣ ਕਿਉਂ ਗੱਲ ਹੈ? ਕਿਉਂਕਿ ਇੱਕ ਸੈੱਟ ਐਕਸਪੀਰੀਅੰਸ ਹੋਏ, ਸੈੱਟ ਨੌਲੇਜ ਆਈ, ਸੈੱਟ ਐਜੂਕੇਸ਼ਨ ਬਣੀ, ਸੈੱਟ ਉਹਨਾਂ ਦੇ ਹਿਸਾਬ ਨਾਲ ਬਲੀਵਸ ਬਣੇ। ਉਹੀ ਬਲੀਵਸ ਅਸੀਂ ਅੱਗੇ ਤੋੜ ਕੇ ਅਸੀਂ ਜਵਾਕਾਂ ਦੇ ਆਪਣੇ ਦੇ ਵਿੱਚ ਪਾਏ, ਉਹਨਾਂ ਨੇ ਆਪਣੇ ਜਵਾਕਾਂ ਦੇ ਵਿੱਚ ਪਾਏ। ਇੰਨਾ ਕੁਝ ਹੋਇਆ। ਹੁਣ ਬੱਚੇ ਨੇ ਇਹਦੇ ਫਿਰ ਕਨਫਿਊਜ਼ ਹੋਣਾ ਹੀ ਹੈ। ਬੱਚੇ ਨੇ ਹੋਰ ਕੀ ਕਰਨਾ ਹੈ? ਜਦੋਂ ਹੁਣ ਜਵਾਕ ਨੂੰ ਕੁਝ ਲੱਭਦਾ ਨਹੀਂ ਹੈਗਾ, ਉਹਨੇ ਫਿਰ ਕੀ ਕਰਨਾ? ਉਹਨੇ ਫਿਰ escape plans ਹੀ ਲੱਭਣੇ ਆ। ਬੱਚਾ ਫਿਰ ਰੋਂਦਾ, ਬੱਚਾ ਫਿਰ ਹੱਸਦਾ, ਬੱਚਾ ਫਿਰ ਡਰਦਾ, ਬੱਚਾ ਲੁਕਦਾ, ਸਾਰਾ ਕੁਝ ਹੀ ਉਹਦੇ ਵਿੱਚ ਆ ਜਾਂਦਾ। ਇੱਥੋਂ ਸਾਡੇ ਫਿਰ escape plans ਬਣਦੇ ਆ। ਇਹਨਾਂ ਚੀਜ਼ਾਂ ਦੇ ਹੀ ਵਿੱਚੋਂ ਫਿਰ ਇੱਕ ਇਮੈਜੀਨੇਸ਼ਨ ਸ਼ੁਰੂ ਹੁੰਦੀ ਹੈ। ਜਿਹੜੇ ਮੇਰੇ ਬਲੀਵਸ ਨੇ ਉਹ ਹੈਗੇ ਤੇ ਅੰਧ ਵਿਸ਼ਵਾਸ ਹੀ ਨਹੀਂ ਨਾ, ਫੈਕਟ ਥੋੜੀ ਨੇ। ਹੁਣ ਜੇ ਮੈਂ ਇਹੀ ਗੱਲ ਕੋਈ ਪੁਜਾਰੀ ਬੰਦੇ ਕੋਲ ਕਰੂੰਗਾ ਨਾ, ਉਹਦੇ ਨਾਲ ਕਿੰਨਾ ਮਰਜ਼ੀ ਮੱਥਾ ਮਾਰ ਲੈਣਾ, ਉਹਨੇ ਕਹਿਣਾ ਨਹੀਂ, ਉਹਨੇ ਕੁਝ ਹੋਰ ਹੀ ਇਹਦਾ ਮੀਨਿੰਗ ਕੱਢ ਦੇਣਾ। ਪਰ ਰੌਲਾ ਫਿਰ ਉੱਥੇ ਆ ਜਾਂਦਾ ਜਦੋਂ ਇੱਕ ਬੱਚੇ ਦਾ ਮਾਪਿਓ ਕਹਿੰਦਾ ਕਿ ਮੈਂ ਆਪਣੇ ਜਵਾਕ ਨੂੰ ਇਹ ਚੀਜ਼ਾਂ ਸਿਖਾਉਣੀਆਂ। ਜਦੋਂ ਆਪਾਂ ਬੱਚੇ ਨੂੰ ਕੁਝ ਸਿਖਾਉਣ ਦੀ ਕੋਸ਼ਿਸ਼ ਕਰਦੇ ਆ, ਇਹ ਚੀਜ਼ਾਂ 500 ਸਾਲ ਪੁਰਾਣੀਆਂ, ਅੱਜ ਦਾ ਟਾਈਮ ਕਿੰਨਾ ਡਿਫਰੈਂਟ ਹੈ। ਹੁਣ ਜੇ ਟਾਈਮ ਡਿਫਰੈਂਟ ਹੈ, ਉਹਨੇ 500 ਸਾਲ ਪੁਰਾਣੀ ਚੀਜ਼ ਕਿੱਦਾਂ ਸਿੱਖਣੀ ਹੈ? ਨਾ ਤੇ ਹੁਣ ਉਹ ਘੋੜੇ ਹਾਥੀ ਰਹੇ ਨੇ, ਨਾ ਹੀ ਉਹਨਾਂ ਲੋਕੋ ਤੋਂ ਦੇ ਕੱਪੜੇ ਪਾਉਂਦੇ ਨੇ, ਚੀਜ਼ਾਂ ਹੀ ਵੱਖਰੀਆਂ ਆ ਗਈਆਂ। ਕਨਸੈਪਟ ਉਹ ਕਿੱਥੇ ਜਵਾਕ ਕਿੱਥੇ ਜੋੜੂਗਾ? ਉਹ ਜਿਹੜਾ ਕਨੈਕਸ਼ਨ ਹੈ ਨਾ, ਉਹ ਕਨੈਕਸ਼ਨ ਹੀ ਨਹੀਂ ਹੈਗਾ ਉਹਦੇ ਵਿੱਚ। ਇਹ ਜਿਹੜਾ ਹੋਲ ਲੌਜਿਕ ਇਜ਼ ਟੋਟਲੀ ਰੋਂਗ। ਰੌਲਾ ਸਿਰਫ ਇਹੀ ਹੈ ਕਿ ਜਦੋਂ ਸਾਡੀ ਸੈਟ ਐਜੂਕੇਸ਼ਨ, ਸੈਟ ਨੌਲੇਜ, ਸੈਟ ਬਲੀਵਸ ਹੁੰਦੇ ਆ ਤੇ ਰਿਐਲਿਟੀ ਇਜ਼ ਵੈਰੀ ਡਿਫਰੈਂਟ। ਉਹਨੂੰ ਫਿਰ ਕਨੈਕਟ ਕਰਨ ਵਾਸਤੇ ਜਿਹੜਾ ਕਨੈਕਸ਼ਨ ਬਣ ਹੀ ਨਹੀਂ ਰਿਹਾ ਹੈਗਾ, ਫਿਰ ਉਹਦੀ ਫਿਰ ਪਲੈਨਿੰਗ ਤੇ
ਪਲੋਟਿੰਗ ਕਰਦਾ ਹੈ, ਉਹ ਪਲੈਨਿੰਗ ਪਲੋਟਿੰਗ ਦੇ ਵਿੱਚ ਹੀ ਫਿਰ ਇਮੇਜਿਨੇਸ਼ਨ ਆਉਂਦੀ ਹੈ, ਫਿਰ ਉਹ ਇਮੇਜਿਨ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿੰਦਾ। ਫਿਰ ਪਿਓ ਕਹਿੰਦਾ ਉਹਨੇ ਇੱਕ ਇਮੇਜ ਬਣਾਈ ਹੁੰਦੀ ਆਪਣੇ ਦਿਮਾਗ ਦੇ ਵਿੱਚ ਕਿ ਮੇਰਾ ਬੱਚਾ ਇਦਾਂ ਦਾ ਪਰਫੈਕਟ ਬਣੂਗਾ। ਹੁਣ ਉਸ ਐਕਸਪੈਕਟਡ ਇਮੇਜ ਨੇ ਪੂਰਾ ਹੋਣਾ ਕਿ ਨਹੀਂ ਹੋਣਾ, ਉਹਦਾ ਕੀ ਆਨਸਰ ਨਿਕਲਣਾ, ਇਹ ਆਪਾਂ ਨੂੰ ਨਹੀਂ ਥੋੜੀ ਪਤਾ। ਜਦੋਂ ਪਿਓ ਦੀ ਇਹ ਰੀਝ ਪੂਰੀ ਨਹੀਂ ਨਾ ਹੁੰਦੀ, ਫਿਰ ਉਹ ਆਪਣੇ escape plans ਵੱਲ ਭੱਜਦਾ, ਫਿਰ ਉਹ ਆਪ ਰੋਣਾ ਧੋਣਾ ਕਰ ਲੈਂਦਾ। ਹੁਣ ਜਾਂ ਤੇ ਤੁਸੀਂ ਇਹਨੂੰ ਇਮੇਜਿਨੇਸ਼ਨ ਕਹਿ ਲਓ ਜਾਂ ਡ੍ਰੀਮਸ ਕਹਿ ਲਓ, ਪਰ ਇਹ ਰਿਐਲਿਟੀ ਨਹੀਂ ਹੈਗੀ। ਇਹਦੇ ਵਿੱਚੋਂ ਹੀ ਫਿਰ ਇੱਕ ਸਵਾਲ ਆਉਂਦਾ ਹੈ ਕਿ ਅਸੀਂ ਫਿਰ ਇਹ ਇਮੇਜਿਨੇਸ਼ਨ ਕਰਦੇ ਕਿਉਂ? ਜਦੋਂ ਤੁਸੀਂ ਵੇਖਿਆ ਇੱਕ ਪਿਓ ਦੀ ਇਮੇਜ ਜਿਹੜੀ ਸੀਗੀ ਇਮੇਜਿਨੇਸ਼ਨ ਵਾਲੀ ਪੂਰੀ ਨਹੀਂ ਹੋਈ, ਤੇ ਹੁਣ ਉਹਨੇ ਰੋਣਾ ਹੀ ਹੈ ਨਾ। ਹੁਣ ਉਹ ਇਮੇਜ ਦੇ ਵਿੱਚ ਰਹਿ ਕੇ ਘੱਟੋ ਘੱਟ ਉਹ ਸੁੱਖ ਤੇ ਮਾਣ ਸਕਦਾ, ਉਹ ਆਪਣੇ ਆਪ ਨੂੰ ਗੁੱਡ ਫੀਲ ਕਰਾ ਸਕਦਾ, ਸੈਟੀਸਫਾਈ ਕਰਾ ਸਕਦਾ। ਜਦੋਂ ਆਪਣੇ ਆਪ ਨੂੰ ਇੱਕ ਸਿਕਿਉਰ ਫੀਲਿੰਗ ਦੇ ਵਿੱਚ ਕੋਈ ਇਨਸਾਨ ਲੈ ਕੇ ਜਾਂਦਾ, ਉਹ ਫਿਰ ਦਿਮਾਗ ਦੇ ਵਿੱਚ ਹੀ ਜਾਂਦਾ ਹੈ, ਕਿਉਂਕਿ ਦਿਮਾਗ ਦੇ ਵਿੱਚ ਉਹਦਾ ਉਹਨਾਂ ਕੰਟਰੋਲ ਹੈਗਾ ਹੈ ਕਿ ਉਹ ਉਦਾਂ ਦੀ ਫੋਟੋਆਂ ਬਣਾ ਸਕੇ, ਉਦਾਂ ਦੀ ਇਮੇਜਿਨੇਸ਼ਨ ਕ੍ਰੀਏਟ ਕਰ ਸਕੇ। ਡੂ ਯੂ ਅੰਡਰਸਟੈਂਡ ਕਿੱਦਾਂ ਇੱਕ ਸੈਟ ਐਜੂਕੇਸ਼ਨ, ਸੈਟ ਨੌਲੇਜ, ਸੈਟ ਬਿਲੀਵ, ਕਿੱਦਾਂ ਇਹ ਇਮੇਜਿਨੇਸ਼ਨ ਵਿੱਚ ਕਿੱਡਾ ਵੱਡਾ ਰੋਲ ਪਲੇ ਕਰਦੇ ਆ। ਹੁਣ ਚਾਹੇ ਜਵਾਕ ਨੂੰ ਇੰਡੀਆ ਭੇਜੋ, ਚਾਹੇ ਜਵਾਕ ਨੂੰ ਆਪਣੇ ਕੋਲ ਰੱਖੋ, ਚਾਹੇ ਆਪਣੇ ਮਾਪਿਓ ਨੂੰ ਬੁਲਾਓ ਬੇਬੀ ਸਿਟ ਕਰਨ ਵਾਸਤੇ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਹੈਗਾ। ਰੌਲਾ ਤੁਹਾਡੇ ਦਿਮਾਗ ਦੇ ਵਿੱਚ ਚੱਲ ਰਿਹਾ ਰੌਲੇ ਦਾ, ਜਿਹੜੀ ਨੋਇਸ ਦਾ। ਇਹ ਵੀ ਸਵਾਲ ਫਿਰ ਤੁਸੀਂ ਜ਼ਰੂਰ ਪੁੱਛੋਗੇ ਕਿ ਇਹਨੂੰ ਫਿਰ ਕਿੱਦਾਂ ਸ਼ਾਂਤ ਕੀਤਾ ਜਾਵੇ। ਜਿਹੜੇ ਦਿਮਾਗ ਦੇ ਵਿੱਚ ਇੰਨਾ ਕੁਝ ਚੱਲ ਰਿਹਾ ਹੈ, ਇਹਨੂੰ ਫਿਰ ਕਿੱਦਾਂ ਅਸੀਂ ਆਪਣੇ ਕੰਟਰੋਲ 'ਚ ਲਿਆਈਏ, ਕਿ ਕੰਟਰੋਲ 'ਚ ਲਿਆ ਵੀ ਸਕਦੇ ਹਾਂ ਕਿ ਨਹੀਂ ਲਿਆ ਸਕਦੇ, ਕਿ ਸਾਇਲੈਂਸ ਦਿਮਾਗ ਦੇ ਵਿੱਚ ਲਿਆਉਣੀ ਕਿ ਇੱਕ ਆਰਡਰ ਨਾਲ ਆਉਂਦੀ ਹੈ। ਇਹ ਚੀਜ਼ਾਂ ਬੜੀਆਂ ਜ਼ਰੂਰੀ ਨੇ। ਇਸ ਬਾਰੇ ਆਪਾਂ ਅਗਲੇ ਐਪੀਸੋਡ ਦੇ ਵਿੱਚ ਗੱਲ ਕਰਾਂਗੇ। ਇਮੇਜਿਨੇਸ਼ਨ ਤੋਂ ਆਪਾਂ ਗੱਲ ਸ਼ੁਰੂ ਕੀਤੀ ਸੀਗੀ, ਕਿੱਦਾਂ ਨੌਲੇਜ, ਕਿੱਦਾਂ ਬਿਲੀਵਸ, ਕਿੱਦਾਂ ਐਜੂਕੇਸ਼ਨ ਵਿੱਚ ਬਿਗ ਰੋਲ ਪਲੇ ਕਰਦੀ ਹੈ। ਇਹਦੇ ਵਿੱਚ ਤੁਸੀਂ ਹੁਣ ਬਹਿ ਕੇ ਵੇਖ ਸਕਦੇ ਹੋ, ਸੋਚੋਗੇ ਤੇ ਉਹ ਫਿਰ ਉਹੀ ਬਿਲੀਵਸ ਨਾਲ ਸੋਚੋਗੇ ਜੋ ਪਹਿਲਾਂ ਚੱਲਦੇ ਪਏ ਤੁਹਾਡੇ ਦਿਮਾਗ ਦੇ ਵਿੱਚ। ਆਪਣੇ ਆਪ ਨੂੰ ਇੱਕ ਨਵੀਂ ਡਾਇਰੈਕਸ਼ਨ ਦਿਓ। ਜਦੋਂ ਨਵੀਂ ਡਾਇਰੈਕਸ਼ਨ ਦਵੋਗੇ, ਉਹਦੇ ਵਿੱਚ ਆਪਣੇ ਬੱਚੇ ਨੂੰ ਫ੍ਰੀ ਛੱਡੋਗੇ, ਆਪਣੇ ਆਪ ਨੂੰ ਫ੍ਰੀ ਛੱਡੋਗੇ, ਤੇ ਫਿਰ ਆਪਣੀ ਸਾਇਲੈਂਸ ਤੇ ਕੰਮ ਕਰੋਗੇ, ਫਿਰ ਕਿਤੇ ਜਾ ਕੇ ਫਰਕ ਪੈ ਸਕਦਾ ਹੈ। ਹੁਣ ਸਾਇਲੈਂਸ ਬਾਰੇ ਅਗਲੇ ਵੀਕ ਆਪਾਂ ਗੱਲ ਕਰਦੇ ਹਾਂ। ਉਹਨੇ ਟਾਈਮ ਲਈ ਸਤਿ ਸ੍ਰੀ ਅਕਾਲ।